दोस्तों मैं हां मंगल जिंदल टुडे न्यूज़ के खास प्रोग्राम खरियां खरियां गल्लां विच तुहाडा स्वागत है। दोस्तों कल पंजाब के मुख्यमंत्री चरणजीत चन्नी होरी बरनाले आए सी ते उन्हां दी मौजूदगी दे विच साबका कैबिनेट मंत्री बलबीर सिद्धू होरां ने यह कह के बरनाला दे जिहड़े विधायक ने मीथियर वह आम आदमी पार्टी छड के कांग्रेस दे विच शामिल हो रहे ने। इस शुगली ने एक नवी बहस छेड़ दिती है ते इस मुद्दे दे उत्ते चर्चा करन दे लई साडे नाल मौजूद ने सीनियर पत्रकार हरिंदर निक्का जी। निक्का जी तुहाडा स्वागत। बहुत बहुत निक्का जी, कल जिहड़ी अपना बलबीर सिद्धू होरां ने गल कीती बिल्कुल मीथेयर दे घर दे विच आ के एक तरह दा कि मीथेयर आम आदमी पार्टी नूं छड्ड के कांग्रेस दे विच शामिल हो रहे ने, इहदे विच तुहाडा इहदे बारे तुहाडा की प्रतिक्रिया? मंगत जी, मैं उस समय उत्थे मौजूद सी जदों जिहड़े मुख्यमंत्री चरणजीत सिंह चन्नी जी मैरीलैंड पैलेस दे विच पहुंचे। ठीक है जी। उत्थे पता नहीं मतलब की जिहड़ी एकदम बलबीर सिंह सिद्धू जिहड़े साबका सेहत मंत्री ने उन्हां दे मन दे विच की आया वी उह इन्ने ज़्यादा उत्सुकता नाल उन्होंने लोगों को कहता भी आम आदमी पार्टी का वो जिक्र कर रहे थे, क्यों ऐ मान लो कल दी जिहड़ी उन्हां दी फेरी सी भी उन्होंने जिहड़े आपदे रवायती पहला विरोधी चले आ रहे हैं, भावें अज्ज आम आदमी पार्टी नूं कहिंदे ने भी आम आदमी पार्टी का आधार है जिहड़ा वो खत्म हो गया। ठीक है जी। पर उन्हां दी जबान ते जां उन्हां दे भाषण का जिहड़ा बहुता हिस्सा सी ठीक है जी वो आम आदमी पार्टी का विरोध करन ते रहा, जिहड़े अकालियां ते उन्हां ने घट हमला किया ते उन्होंने मतलब अपने तौर पर यह साबित करता भी पंजाब दे विच जिहड़ी आम आदमी पार्टी है वह मुख विरोधी ते रहे उन्होंने भाषण तो झलकदी सी। वह अचानक जिहड़ी चली गल उहदे विच बलबीर सिद्धू होरां ने तां इत्थों तक कहता कहिंदे भी आ जिहड़े थोड़े इलाके वाला एम एल ए है भी भावें उन्होंने नाम नहीं लिया पर यह गल सारे लोग जानते हैं भी जदों उन्होंने कहा भी थोड़े इलाके वाला बरनाले संबोधन कर रहे हैं तो यह कोई गल लुकी छिपी नहीं है भी वह गुरमीत सिंह मीतहर ने जिहड़े एम एल ए ने आम आदमी पार्टी के तो उन्होंने कहा भी जिहड़े आम आदमी पार्टी के नौ विधायक ने जिहड़े झाड़ू के टिकट पर जिते से वो कांग्रेस च आ गए भी हुण तैयारी आ जिहड़ा थोड़े वाला एम एल ए जिहने गुरमीत सिंह मीतहर इन्हां दी भी कहिंदा आउण दी तैयारी है वो इत्थे ही चुप नहीं होए वह अगे होर वधे जिहड़े पंजाब मतलब आम आदमी पार्टी पंजाब के प्रधान ने भगवंत सिंह मान जिन्हां नूं संभावी मुख्यमंत्री के तौर पर उन्होंने समर्थक पेश करते हैं भावें कोई ऐलान तो नहीं किया गया पर उन्होंने तो यह भी कहता कहिंदे जिहड़ा भगवंत मान है वह भी कांग्रेस पार्टी ज्वाइन करन नूं फिरदा। ठीक है जी। तो इस तरह दीआं गल्लां मैनूं लगदा भी ये गल्लां दा कोई बहुता आधार तो है नहीं सी। ठीक है जी। तो पर क्यों कीतीआं इहदे बारे जदों मीतहर नाल भी गल मैं मतलब कीती सी लगभग होर भी मीडिया के लोगों ने गल कीती ਤਾਂ ਮੀਤਹਿਰ ਨੇ ਕਿਹਾ ਵੀ ਇਹ ਅਸਲ ਦੇ ਵਿੱਚ ਉਹਨਾਂ ਦੇ ਮਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਡਰ ਹੈ ਵੀ ਉਹ ਉਹਨਾਂ ਦੇ ਮਨ ਦੇ ਵਿੱਚ ਬੈਠਿਆ ਹੋਇਆ ਕਿਉਂ ਜਿਹੜੀਆਂ ਪਿਛਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਤਿੰਨੇ ਜਿਹੜੀਆਂ ਸੀਟਾਂ ਸੀ ਉਹ ਝਾੜੂ ਵਾਲਿਆਂ ਨੇ ਜਿੱਤ ਲਈਆਂ ਅਤੇ ਕਾਂਗਰਸ ਪਾਰਟੀ ਦਾ ਇੱਥੇ ਖਾਤਾ ਸੀ ਜਿਹੜਾ ਉਹ ਖੁੱਲ੍ਹਿਆ ਵੀ ਇਹ ਗੱਲ ਦਾ ਉਹ ਕਹਿੰਦਾ ਜਿਹੜਾ ਡਰ ਹੈ ਉਹਨਾਂ ਦੇ ਮਨ 'ਚ ਸਤਾ ਰਿਹਾ ਉਹ ਲੋਕਾਂ ਦੇ ਵਿੱਚ ਇੱਕ ਭੰਬਲ ਭੂਸਾ ਭੰਬਲ ਭੂਸੇ ਦੀ ਜਿਹੜੀ ਸਥਿਤੀ ਹੈ ਉਹ ਪੈਦਾ ਕਰ ਰਹੇ ਨੇ। ਇਸ ਤੋਂ ਜ਼ਿਆਦਾ ਇਹਦਾ ਕੋਈ ਹੋਰ ਸੱਚ ਹੈ ਨਹੀਂ ਸੀ, ਨਾ ਤਾਂ ਉਹਨਾਂ ਨੇ ਕੋਈ ਦੱਸਿਆ ਵੀ ਇਹਨਾਂ ਦੀ ਮੀਟਿੰਗ ਕਿਹਦੇ ਨਾਲ ਹੋਈ। ਠੀਕ ਹੈ ਜੀ। ਨਾ ਉਹਨਾਂ ਨੇ ਕਿਹਾ ਸੀ ਕਿੱਥੇ ਮਿਲੇ ਹੈ, ਉਹ ਕਹਿੰਦੇ ਵੀ ਇਹ ਇੱਕ ਤਰ੍ਹਾਂ ਦੇ ਇਹਨਾਂ ਦੇ ਭੰਬਲ ਭੂਸਾ ਉਹਨਾਂ ਦੀ ਜਿਹੜੀ ਮਤਲਬ ਸਥਿਤੀ ਹੈ ਵੀ ਉਹਨੂੰ ਭੰਬਲ ਭੂਸੇ ਵਾਲੀ ਬਣਾਉਣ ਦੇ ਲਈ ਵੀ ਸਿਰਫ ਇੱਕ ਸੁਰਲੀ ਛੱਡ ਕੇ ਚਲੇ ਗਏ ਵੀ ਚਰਚਾ ਉਦੂ ਬਾਅਦ ਜਿਵੇਂ ਆਪਾਂ ਕਰੀ ਜਾਂਦੇ ਤਾਂ ਆਮ ਲੋਕਾਂ ਦੇ ਵਿੱਚ ਵੀ ਚਰਚਾ ਛਿੜ ਗਈ। ਠੀਕ ਹੈ ਜੀ। ਨਿੱਕਾ ਜੀ, ਤੁਸੀਂ ਨਹੀਂ ਦੇਖਦੇ ਕਿ ਜਿਸ ਤਰ੍ਹਾਂ ਕੁਛ ਦਿਨਾਂ ਤੋਂ ਜਿਹੜੇ ਕੇਜਰੀਵਾਲ ਨੇ ਉਹ ਪੰਜਾਬ ਦੇ ਵਿੱਚ ਨੇ ਅਤੇ ਉਹਨਾਂ ਨੇ ਪਿੱਛੇ ਜਿਹੇ ਜ਼ਿਕਰ ਕੀਤਾ ਸੀ ਕਿ ਕਾਂਗਰਸ ਪਾਰਟੀ ਦੇ ਲਗਭਗ 2 ਦਰਜਨ ਵਿਧਾਇਕ ਅਤੇ 3 ਮੈਂਬਰ ਪਾਰਲੀਮੈਂਟ ਹੈ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਛਾਲ ਮਾਰਨ ਵਾਸਤੇ ਉਤਾਵਲੇ ਨੇ, ਉਹਨਾਂ ਦੇ ਸੰਪਰਕ ਦੇ ਵਿੱਚ ਨੇ ਅਤੇ ਕਿਤੇ ਨਾ ਕਿਤੇ ਉਹਨਾਂ ਬਿਆਨਾਂ ਨੂੰ ਕੇਜਰੀਵਾਲ ਹੋਰਾਂ ਦਿਆਂ ਨੂੰ ਉਹਨਾਂ ਨੂੰ ਕਾਊਂਟਰ ਕਰਨ ਵਾਸਤੇ ਜਿਹੜੇ ਕਾਂਗਰਸ ਪਾਰਟੀ ਇਸ ਤਰ੍ਹਾਂ ਦੀ ਜਿਹੜੀ ਮੂਵ ਚਲਾ ਰਹੀ ਹੈ? ਦੇਖੋ, ਮੈਨੂੰ ਤਾਂ ਐਂ ਲੱਗਦਾ ਵੀ ਦੇਖੋ ਕਾਂਗਰਸ ਦੇ ਵਿੱਚ ਜਿਵੇਂ ਕਹਿ ਦਿੰਦਾ ਵੀ ਤੂਫਾਨ ਆਉਣ ਤੋਂ ਪਹਿਲਾਂ ਦੀ ਸ਼ਾਂਤੀ ਵਰਗੀ ਹਾਲਤ ਬਣੀ ਹੋਈ ਆ। ਠੀਕ ਹੈ ਜੀ। ਕਈ ਵਾਰ ਲੋਕਾਂ ਦਾ ਧਿਆਨ ਭਟਕਾਉਣ ਦੀ ਗੱਲ ਹੁੰਦੀ ਹੈ। ਦੇਖੋ, ਕਈ ਦਿਨਾਂ ਤੋਂ ਕੇਜਰੀਵਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਉਹ ਕਈ ਦਿਨਾਂ ਤੋਂ ਪੰਜਾਬ ਦੇ ਦੌਰੇ 'ਤੇ ਨੇ, ਕਦੇ ਉਹ ਵਪਾਰੀਆਂ ਨੂੰ ਮਿਲਦੇ ਨੇ, ਕਦੇ ਉਹ ਆਟੋ ਰਿਕਸ਼ਾ ਵਾਲਿਆਂ ਨੂੰ ਮਿਲਦੇ ਨੇ, ਕੱਲ੍ਹ ਉਹ ਜਿਹੜੇ ਟੈਂਕੀ 'ਤੇ ਚੜ੍ਹੇ ਹੋਏ ਨੇ ਜਿਹੜੇ ਬੇਰੁਜ਼ਗਾਰ ਉਹਨਾਂ ਨੂੰ ਮਿਲਣ ਲਈ ਚਲੇ ਗਏ। ਇਹਨਾਂ ਸਾਰੀਆਂ ਗੱਲਾਂ ਨੇ ਜਿਹੜਾ ਕੇਜਰੀਵਾਲ ਦੀ ਇੱਥੇ ਵਧੀ ਹੋਈ ਸਰਗਰਮੀ ਸੀ
ਉਹਨੇ ਇੱਕਦਮ ਜਿਹੜੀ ਬੈਕਫੁੱਟ ਤੇ ਚੱਲਦੀ ਜਿਹੜੀ ਆਮ ਆਦਮੀ ਪਾਰਟੀ ਨੂੰ ਲੋਕ ਇਹ ਮੰਨਣ ਲੱਗੇ ਸੀ ਵੀ ਜਿਵੇਂ ਇਹਨਾਂ ਦੇ ਵਿਧਾਇਕ ਚਲੇ ਜਾ ਰਹੇ ਨੇ ਵੀ ਸ਼ਾਇਦ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਲੋਕ ਮਤਲਬ ਸੀਣ ਤੋਂ ਰਾਜਨੀਤਿਕ ਪੰਜਾਬ ਦੇ ਰਾਜਨੀਤਿਕ ਦ੍ਰਿਸ਼ ਤੋਂ ਪਾਸੇ ਹੋ ਜੂ ਤੇ ਪਰ ਜਿਹੜੀ ਸਰਗਰਮੀ ਕੇਜਰੀਵਾਲ ਨੇ ਕੀਤੀ ਹੈ ਤੇ ਜਿਹੜੇ ਤਰੀਕੇ ਨਾਲ ਉਹਨੂੰ ਹੁੰਗਾਰਾ ਮਿਲ ਰਿਹਾ ਵੀ ਉਹ ਤੋਂ ਇਹ ਲੱਗਿਆ ਵੀ ਜਿਵੇਂ ਇੱਕ ਫਸਲ ਨੂੰ ਨਾ ਪਾਣੀ ਦੀ ਲੋੜ ਸੀ ਵੀ ਫਸਲ ਤਾਂ ਪਹਿਲਾਂ ਬੀਜੀ ਹੋਈ ਸੀ ਤੇ ਬਾਕੀ ਜਿਹੜੀਆਂ ਨਾਕਾਮੀਆਂ ਨੇ ਦੇਖੋ ਅਕਾਲੀ ਦਲ ਦੀਆਂ ਭਾਜਪਾ ਅਕਾਲੀ ਦਲ ਤੇ ਭਾਜਪਾ ਸਰਕਾਰ ਦੀਆਂ ਤੇ ਜਿਹੜੇ ਕਾਂਗਰਸ ਸਰਕਾਰ ਦੀਆਂ ਉਹਨਾਂ ਨਾਕਾਮੀਆਂ ਦਾ ਵੀ ਫਾਇਦਾ ਜਿਹੜਾ ਉਹ ਕੇਜਰੀਵਾਲ ਨੇ ਉਠਾਉਣਾ ਸ਼ੁਰੂ ਕੀਤਾ ਹੁਣ ਲਗਾਤਾਰ ਜਦੋਂ ਅਖਬਾਰਾਂ ਦੀਆਂ ਸੁਰਖੀਆਂ ਦਾ ਸੋਸ਼ਲ ਮੀਡੀਆ ਦਾ ਜਿਹੜਾ ਹਿੱਸਾ ਹੈ ਜਦੋਂ ਅਰਵਿੰਦ ਕੇਜਰੀਵਾਲ ਦਾ ਆਮ ਆਦਮੀ ਪਾਰਟੀ ਬਣ ਗਈ ਤਾਂ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਮਤਲਬ ਉਹ ਦੋਨਾਂ ਧਿਰਾਂ ਦੇ ਵਿੱਚ ਦੌੜ ਲੱਗ ਗਈ ਵੀ ਆਪਾਂ ਲੋਕਾਂ ਦੇ ਵਿੱਚ ਆਪਦੀ ਛਵੀ ਨੂੰ ਕਿਵੇਂ ਬਚਾ ਕੇ ਰੱਖੀਏ ਹੁਣ ਅਰਵਿੰਦ ਕੇਜਰੀਵਾਲ ਨੇ ਤਾਂ ਆਪਦੇ ਵਿਧਾਇਕ ਜਾਂਦੇ ਦੇਖ ਕੇ ਗੱਲ ਕਹਿਤੀ ਵੀ ਸਾਡੇ 'ਚ ਤਾਂ 24-25 ਵਿਧਾਇਕ ਨੇ ਜਿਹੜੇ ਕਾਂਗਰਸ ਦੇ ਉਹ ਛੱਡ ਕੇ ਆਉਣ ਨੂੰ ਤਿਆਰ ਨੇ ਠੀਕ ਹੈ ਇਹ ਕਹੀ ਜਾਂਦੇ ਸਾਡੇ 'ਚ ਹੋਰ ਵੀ ਬਾਕੀ ਬੰਦੇ ਨੇ ਇਹਨਾਂ ਦਾ ਮੈਂਬਰ ਪਾਰਲੀਮੈਂਟ ਨੂੰ ਵੀ ਕਹਿਤਾ ਹੁਣ ਭਾਵੇਂ ਇਹ ਗੱਲ ਦਾ ਵਜੂਦ ਇਸ ਕਰਕੇ ਨਹੀਂ ਬਣਦਾ ਜੇ ਹੁਣ ਮੈਂਬਰ ਪਾਰਲੀਮੈਂਟ ਹੈ ਉਹ MLA ਦੀ ਸੀਟ ਲਈ ਥੋੜ੍ਹਾ ਜਾ ਸਕਦਾ ਜਿਹਦਾ ਕੋਈ ਵਜੂਦ ਤਾਂ ਗੱਲ ਦਾ ਹੈ ਨਹੀਂ ਵੀ ਮੈਨੂੰ ਲੱਗਦਾ ਬਚਕਾਣਾ ਜੀ ਉਹ ਗੱਲ ਕਰਕੇ ਗਏ ਨੇ ਅਤੇ ਵੀ ਇਸ ਤਰ੍ਹਾਂ ਦਾ ਜਿਹੜਾ ਅਰਵਿੰਦ ਕੇਜਰੀਵਾਲ ਵੱਲੋਂ ਕਹਿਣਾ ਜਾਂ ਕਾਂਗਰਸ ਵੱਲੋਂ ਕਹਿਣਾ ਮਤਲਬ ਮੈਨੂੰ ਲੱਗਦਾ ਵੀ ਇਹ ਤਾਂ ਇਕੱਲਾ ਇੱਕ ਲੋਕਾਂ ਦਾ ਧਿਆਨ ਭਟਕਾਉਣ ਵਾਲੀਆਂ ਗੱਲਾਂ ਨੇ ਬਾਕੀ ਚੋਣਾਂ ਨੇੜੇ ਹੋਣ ਕਰਕੇ ਦੇਖੋ ਜਿਹੜੇ ਦਲ ਬਦਲੂ ਹੁੰਦੇ ਨੇ ਉਹਨਾਂ ਨੇ ਇੱਧਰ ਉੱਧਰ ਛਾਲਾਂ ਮਾਰਨੀਆਂ ਹੁੰਦੀਆਂ ਕਿਸੇ ਨੂੰ ਟਿਕਟ ਮਿਲਣ ਦਾ ਲੱਗਦਾ ਵੀ ਮੈਨੂੰ ਇੱਕ ਪਾਸਿਓਂ ਟਿਕਟ ਨਹੀਂ ਮਿਲਣੀ ਦੂਜੇ ਪਾਸੇ ਜਾਣੀ ਇਹ ਗੱਲ ਦਾ ਕੋਈ ਬਹੁਤਾ ਵੱਡਾ ਪ੍ਰਭਾਵ ਨਹੀਂ ਪੈਂਦਾ ਇਹ ਇਕੱਲਾ ਜੇ ਕਹੀਏ ਆਮ ਆਦਮੀ ਪਾਰਟੀ ਨਹੀਂ ਛੱਡ ਕੇ ਜੇ ਕਾਂਗਰਸ ਦਾ ਦੇਖੀਏ ਕਈ ਸਟੇਟਾਂ 'ਚ ਕਾਂਗਰਸ ਵਾਲੇ ਛੱਡ ਕੇ ਜਾਈ ਜਾ ਰਹੇ ਨੇ ਸਿਰਫ ਤੁਹਾਡੇ ਹਿਸਾਬ ਨਾਲ ਇੱਕ ਰਾਜਨੀਤਿਕ ਬਿਆਨਬਾਜ਼ੀ ਤੱਕ ਹੀ ਇਹ ਗੱਲ ਹਾਂ ਮਤਲਬ ਮੈਨੂੰ ਲੱਗਦਾ ਵੈਸੇ ਇੱਕ ਗੱਲ ਮੈਂ ਜ਼ਿਕਰ ਕਰਨਾ ਚਾਹੁੰਦਾ ਕਾਫੀ ਮਤਲਬ ਜਿਹੜੇ ਸੀਨੀਅਰ ਪੱਤਰਕਾਰ ਨੇ ਪੰਜਾਬ ਦੇ ਜਿਹੜੇ ਜਤਿੰਦਰ ਪੰਨੂ ਜੀ ਨੇ ਮੈਂ ਉਹਨਾਂ ਦਾ ਇੱਕ ਮਤਲਬ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ ਉਹਦੇ 'ਚ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਵੀ 25 ਵਿਧਾਇਕ ਨੇ ਜਿਹੜੇ ਵੀ ਉਹਨਾਂ ਨੇ ਇੱਕ ਤਾਂ ਹੁੰਦਾ ਕਿਸੇ ਨੇ ਕਹਿਣਾ ਜਤਿੰਦਰ ਪੰਨੂ ਜੀ ਨੇ ਵੀ ਇਹ ਗੱਲ ਦਾ ਖੁਲਾਸਾ ਕੀਤਾ ਸੀ ਵੀ ਕਾਂਗਰਸ ਦੇ 25 ਵਿਧਾਇਕ ਨੇ ਜਿਹੜੇ ਉਹ ਪਾਰਟੀ ਤੋਂ ਅਸੰਤੁਸ਼ਟ ਨੇ ਉਹ ਕਿਸੇ ਸਮੇਂ ਵੀ ਛਾਲ ਮਾਰ ਸਕਦੇ ਆ ਵੀ ਜਿਹਨਾਂ ਦੇ ਵਿੱਚ ਉਹ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਕਹੀ ਜਾ ਰਿਹਾ ਵੀ ਮੇਰੇ ਨਾਲ ਆਉਣਗੇ ਇਕੱਲਾ ਮੈਂ ਇਹਦੀ ਉਡੀਕ ਕਰ ਰਿਹਾ ਵੀ ਚੋਣ ਜਾਬਤਾ ਲੱਗਣ ਦੀ ਅਤੇ ਉਹੀ 25 ਨੇ ਜਿਹੜੀ ਐਂ ਮੰਨ ਲਓ ਪੈਂਦ ਪੈ ਜਾਓ ਸਿਰਾਣੇ ਪੈ ਜਾਓ ਵੀ ਉਹਦਾ ਜਿਹੜੇ ਢੂਹੀ ਆ ਵਿਚਾਲੀ ਰਹਿਣੀ ਹੈ ਅਤੇ ਇਸ ਤਰ੍ਹਾਂ ਦੀ ਹਾਲਤ ਹੈ ਮੈਨੂੰ ਲੱਗਦਾ ਇਦੂ ਜ਼ਿਆਦਾ ਹੋਰ ਨਹੀਂ ਕੁਛ ਨਿੱਕਾ ਜੀ ਜਿਸ ਤਰ੍ਹਾਂ ਜਿਹੜੇ ਮੀਤ ਹੇਅਰ ਹੈ ਜਿਨ੍ਹਾਂ ਨੂੰ ਪਿਛਲੀਆਂ 2017 ਦੀਆਂ ਚੋਣਾਂ ਤੋਂ ਪਹਿਲਾਂ ਸ਼ਾਇਦ ਉਹਨਾਂ ਦੇ ਗੁਆਂਢੀ ਤੱਕ ਵੀ ਨਹੀਂ ਜਾਣਦੇ ਹੋਣਗੇ ਕਿ ਮੀਤ ਹੇਅਰ ਨਾਮ ਦਾ ਵੀ ਕੋਈ ਮੁੰਡਾ ਸਾਡੇ ਗੁਆਂਢ ਦੇ ਵਿੱਚ ਰਹਿੰਦਾ ਹੈਗਾ ਅਤੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵਿਧਾਇਕ ਬਣਾਇਆ ਸਿਰਫ ਵਿਧਾਇਕ ਹੀ ਨਹੀਂ ਬਣਾਇਆ ਪੰਜਾਬ ਦਾ ਯੂਥ ਵਿੰਗ ਦਾ ਪ੍ਰਧਾਨ ਤੱਕ ਵੀ ਬਣਾਇਆ ਹੈ ਤਾਂ ਕੀ ਤੁਸੀਂ ਸਮਝਦੇ ਹੋ ਕਿ ਕੋਈ ਮਾੜੀ ਮੋਟੀ ਜਿਹੜੀ ਬਲਵੀਰ ਸਿੱਧੂ ਹੋਰਾਂ ਦੀ ਗੱਲ ਹੈ ਉਹਦੀ ਕੋਈ ਗੱਲ ਬਣਦੀ ਹੈ ਨਹੀਂ ਦੇਖੋ ਜਿਹੜੇ ਆਪਣੇ ਇੱਕ ਮਤਲਬ ਪੱਤਰਕਾਰੀ ਦਾ ਲਗਭਗ 17-18 ਸਾਲ ਦਾ ਸਮਾਂ ਮੇਰਾ ਹੋ ਗਿਆ ਅਲੱਗ ਅਲੱਗ ਤਰ੍ਹਾਂ ਦੇ ਜਿਹੜੇ ਪਾਰਟੀਆਂ ਦੇ ਆਗੂ ਨੇ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਆਪਣੇ ਮਿੱਤਰ ਦੋਸਤ ਹੁੰਦੇ ਨੇ ਅਤੇ ਪਰ ਇੱਕ ਗੱਲ ਜ਼ਰੂਰ ਹੈ ਜਿਹੜੀ ਮੀਤ ਹੇਅਰ ਦੀ ਸਥਿਤੀ ਹੈ ਇਕੱਲਾ ਉਹਨੂੰ ਪੰਜਾਬ ਯੂਥ ਮਤਲਬ ਆਮ ਆਦਮੀ ਪਾਰਟੀ ਦਾ ਯੂਥ ਦਾ ਇਕੱਲਾ ਪ੍ਰਧਾਨ ਹੀ ਨਹੀਂ ਬਣਾਇਆ ਗਿਆ ਵੀ ਸੁਣਨ ਦੇ ਵਿੱਚ ਤਾਂ ਇਹ ਵੀ ਆਇਆ ਜਿਹੜਾ ਸੂਤਰਾਂ ਤੋਂ ਪਤਾ ਲੱਗਦਾ ਵੀ ਜਿਹੜੀਆਂ ਬਹੁਤੀਆਂ ਪੰਜਾਬ ਦੇ ਵਿੱਚ ਜਿਹੜੀਆਂ ਜੁਆਇਨਿੰਗ ਹੋ ਰਹੀਆਂ ਨੇ ਵੀ ਉਹ ਬਾਇਆ ਮੀਤ ਹੇਅਰ ਹੋ ਰਹੀਆਂ ਨੇ ਵੀ ਸਮੁੱਚੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਮੀਤ ਹੇਅਰ ਹੈ ਉਹਨੂੰ ਪਾਰਟੀ ਦੇ ਵਿੱਚ ਵਿਧਾਇਕ ਤਾਂ ਠੀਕ ਹੈ ਬਣ ਗਏ ਉਦੋਂ ਬਾਅਦ ਉਹਦਾ ਜਿਹੜਾ ਰੁਤਬਾ ਉਹ ਪਾਰਟੀ ਦਾ ਜਿਹੜੀ ਉਹਨਾਂ ਦੀ ਆਪਾਂ ਕਹੀਏ ਵੀ ਅਰਵਿੰਦ ਕੇਜਰੀਵਾਲ ਜਾਂ ਕੇਂਦਰੀ ਹਾਈਕਮਾਂਡ ਕਹਿ ਲਈਏ ਉਹਦੇ ਤੱਕ ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹਦਾ ਕੱਦ ਹੈ ਉਹ ਰਾਜਨੀਤਿਕ ਕੱਦ ਹੈ ਉਹਦਾ ਵੱਡਾ ਹੋਇਆ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਮੀਤ ਹੇਅਰ ਨੇ ਕੋਈ ਉਹ ਇਹੋ ਜਿਹਾ ਸਟੈਪ ਲੈਣਗੇ ਕਿਉਂ ਹਮੇਸ਼ਾ ਬੰਦਾ ਉਦੋਂ ਕੋਈ ਬੰਦਾ ਦਲ ਬਦਲੀ ਕਰਦਾ ਜਦੋਂ ਜਾਂ ਤਾਂ ਟਿਕਟ ਦੇਖੋ ਮਿਲਣ ਦੀ ਇੱਛਾ ਨਾ ਹੋਵੇ ਖਤਮ ਹੋ ਜਾਏ ਉਹਦੀਆਂ ਸੰਭਾਵਨਾਵਾਂ ਇਹਨਾਂ ਦੀ ਟਿਕਟ ਵੀ ਅਨਾਊਂਸ ਕਰਦੀ ਜਿਹੜੇ ਪਹਿਲੇ 10 ਅਨਾਊਂਸ ਕੀਤੇ ਨੇ ਉਹਨਾਂ ਦੇ ਵਿੱਚ ਜਿਹੜੇ ਮੀਤ ਹੇਅਰ ਹੈ ਉਹਨਾਂ ਦੀ ਟਿਕਟ ਵੀ ਅਨਾਊਂਸ ਕੀਤੀ ਜਾ ਚੁੱਕੀ ਹੈ ਫਿਰ ਜੇ ਕਿਸੇ ਬੰਦੇ ਦੀ ਪਾਰਟੀ 'ਚ ਪੁੱਛਣਾ ਹੋਵੇ ਹੁਣ ਜਿਹੜੇ ਬੰਦੇ ਨੂੰ ਉਹਦੇ ਹਲਕੇ ਤੋਂ ਬਾਹਰ ਪੂਰੇ ਪੰਜਾਬ 'ਚ ਪੁੱਛਿਆ ਜਾ ਰਿਹਾ ਹੋਵੇ ਜਿਹਨੇ ਕੋਈ ਇਹੋ ਜਿਹੀ ਜਿਹੜੀ ਅਸੰਤੁਸ਼ਟੀ ਵਾਲੀ ਗੱਲ ਹੈ ਕੋਈ ਉਹ ਲੱਗੀ ਨਹੀਂ ਵੀ ਜੋ ਕੁਛ ਉਹਨੂੰ ਮਿਲਿਆ ਮੈਨੂੰ ਲੱਗਦਾ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਕੁਛ ਮਿਲ ਜਾਣਾ ਅਤੇ ਕੋਈ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਲੱਗਦੀ ਉਹਨਾਂ ਨੇ ਖੁਦ ਵੀ ਖੰਡਨ ਕੀਤਾ ਹੋਇਆ ਇਹ ਤਾਂ ਗੱਲ ਹੋ ਗਈ ਨਿੱਕਾ ਜੀ ਮੀਤ ਹੇਅਰ ਹੋਰਾਂ ਦੀ ਅਤੇ ਭਗਵੰਤ ਮਾਨ ਬਾਰੇ ਕੀ ਖਿਆਲ ਹੈ ਦੇਖੋ ਭਗਵੰਤ ਮਾਨ ਦੇ ਬਾਰੇ ਵੀ ਮੈਂ ਤਾਂ ਜਿਵੇਂ ਸ਼ੁਰੂ ਦੇ ਵਿੱਚ ਇਹ ਗੱਲ ਕਹੀ ਹੈ ਵੀ ਜਿਹੜੇ ਬਲਵੀਰ ਸਿੰਘ ਸਿੱਧੂ ਦੇਖੋ ਚੰਗੇ ਆਗੂ ਨੇ ਉਹਨਾਂ ਨੂੰ ਹਮੇਸ਼ਾ ਜਿੱਤਣ ਦੇ ਮੌਕੇ ਮਿਲੇ ਨੇ ਮੋਹਾਲੀ ਤੋਂ ਠੀਕ ਹੈ ਉਹ
ਬਰਨਾਲਾ ਜ਼ਿਲ੍ਹੇ ਦੇ ਜੰਪਲ ਨੇ ਤਪਾ ਖੇਤਰ ਦੇ ਵਿੱਚ ਉਹਨਾਂ ਦਾ ਪਿੰਡ ਹੈ ਅਤੇ ਇੱਥੇ ਬਰਨਾਲਾ ਇਲਾਕੇ ਦੇ ਵਿੱਚ ਹੀ ਉਹਨਾਂ ਨੂੰ ਕਾਲਜ ਦੇ ਵਿੱਚ ਹੋਰ ਪੜ੍ਹਨ ਦਾ ਮੌਕਾ ਮਿਲਿਆ। ਕੱਲ੍ਹ ਉਹਨਾਂ ਨੇ ਆਪਦੇ ਮਹਿਲਕਲਾਂ ਸਪੀਚ ਦੇ ਵਿੱਚ ਤਾਂ ਇੱਥੋਂ ਤੱਕ ਦੱਸਿਆ ਵੀ ਝੁਹਾਣਕੇ ਪਿੰਡ ਹੈ ਜਿਹੜਾ ਮਹਿਲਕਲਾਂ ਖੇਤਰ ਦਾ, ਉੱਥੇ ਉਹਨਾਂ ਦੇ ਨਾਨਕੇ ਨੇ, ਮਤਲਬ ਉਹਨਾਂ ਦਾ ਲਗਾਓ ਇੱਥੇ ਹੈਗਾ। ਅਤੇ ਜਿਹੜੇ ਰਾਜਸੀ ਕਈ ਵਿਚਾਰਕ ਨੇ ਉਹ ਤਾਂ ਇਹ ਵੀ ਸੋਚ ਰਹੇ ਨੇ ਵੀ ਜਿਹੜੀ ਅੱਖ ਹੈ ਉਹ ਬਲਵੀਰ ਸਿੱਧੂ ਦੀ ਵੀ ਬਰਨਾਲੇ 'ਤੇ ਹੈ। ਮਹਿਲਕਲਾਂ ਦੇ ਵਿੱਚ ਤਾਂ ਚੰਨੀ ਸਾਹਿਬ ਕਹਿ ਆਏਗਾ ਵੀ ਬਰਨਾਲਾ ਹਲਕੇ ਦੀਆਂ ਜਿਹੜੀਆਂ ਤਿੰਨੇ ਸੀਟਾਂ ਦੇ ਇੰਚਾਰਜ ਨੇ, ਜਿਵੇਂ ਬਰਨਾਲਾ ਜ਼ਿਲ੍ਹੇ ਦੇ, ਵੀ ਉਹ ਹੁਣ ਕਮਾਂਡ ਕਹਿੰਦਾ ਮੈਂ ਤਾਂ ਜਿਹੜੀ ਸੌਂਪਣੀ ਸੀ ਉਹ ਬਲਵੀਰ ਸਿੰਘ ਸਿੱਧੂ ਨੂੰ ਸੌਂਪਤੀ। ਠੀਕ ਹੈ ਜੀ। ਹੁਣ ਇਹਦੇ ਵੀ ਕਈ ਤਰ੍ਹਾਂ ਦੇ ਮਹਿਣੇ ਕੱਢੇ ਜਾ ਰਹੇ ਨੇ, ਇਹ ਤਿੰਨੇ ਸੀਟਾਂ ਦੀ ਇਹ ਤਿੰਨੇ ਸੀਟਾਂ ਦੀ ਕਮਾਂਡ। ਹਾਂ, ਫਿਰ ਜਿਹੜੇ ਬਲਵੀਰ ਸਿੰਘ ਸਿੱਧੂ ਨੇ ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਜਿਹੜਾ ਭਾਸ਼ਣ ਕੀਤਾ ਉਹਦੇ 'ਚ ਉਹਨਾਂ ਨੇ ਮਤਲਬ ਮੁੱਖ ਮੰਤਰੀ ਵੱਲੋਂ ਦਿੱਤੀ ਜਾ ਰਹੀ ਜਿਹੜੀ ਤਵੱਜੋ ਹੈ ਉਹਨੂੰ ਲੋਕਾਂ 'ਚ ਇਸ ਤਰੀਕੇ ਨਾਲ ਬਿਆਨ ਕੀਤਾ ਵੀ ਮੈਨੂੰ ਤਾਂ ਚੰਨੀ ਸਾਹਿਬ ਦਾ ਰਾਤ ਫੋਨ ਆਇਆ ਸੀ ਵੀ ਉਹ ਕਹਿੰਦੇ ਮੇਰੇ ਨਾਲ ਸਵੇਰੇ ਚੌਪੜ 'ਚ ਤੂੰ ਬਰਨਾਲੇ ਚੱਲਣਾ। ਯਾਨੀ ਉਹਨਾਂ ਨੇ ਆਪਦੀ ਅਹਿਮੀਅਤ ਦੱਸੀ। ਮੈਨੂੰ ਲੱਗਦਾ ਵੀ ਸ਼ਾਇਦ ਉਹ ਅਹਿਮੀਅਤ ਦੱਸਣ ਦੇ ਪਿੱਛੇ ਕਾਰਨ ਇਹ ਸੀ ਜਦੋਂ ਕੈਬਨਿਟ ਦਾ ਵਿਸਤਾਰ ਨਵੀਂ ਕੈਬਨਿਟ ਬਣੀ ਹੈ ਚੰਨੀ ਸਾਹਿਬ ਦੀ ਤਾਂ ਉਦੋਂ ਉਹਨਾਂ ਨੂੰ ਸਿਹਤ ਮੰਤਰੀ ਤੋਂ ਹਟਾ ਦਿੱਤਾ ਗਿਆ, ਕੈਬਨਿਟ ਦੇ ਵਿੱਚ ਕੋਈ ਜਗ੍ਹਾ ਨਹੀਂ ਦਿੱਤੀ ਗਈ, ਜਿਹਦੇ ਕਰਕੇ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਆਪਦੀ ਨਾਰਾਜ਼ਗੀ ਜ਼ਾਹਰ ਕੀਤੀ ਸੀ। ਅਤੇ ਮੈਨੂੰ ਲੱਗਦਾ ਵੀ ਉਹ ਜਿਹੜਾ ਉਹਨਾਂ ਦਾ ਗੈਪ ਇੱਕ ਤਰ੍ਹਾਂ ਦਾ ਲੋਕਾਂ ਦੇ ਵਿੱਚ ਇਹ ਗਿਆ ਸੀ ਵੀ ਇਹਨਾਂ ਦੀ ਕੋਈ ਪੁੱਛ ਗਿੱਛ ਨਹੀਂ, ਮੈਨੂੰ ਲੱਗਦਾ ਵੀ ਉਹਨਾਂ ਨੇ ਆਪਦਾ ਪਾਰਟੀ ਦੇ ਵਿੱਚ ਪੁੱਛ ਗਿੱਛ ਜ਼ਾਹਰ ਕਰਨ ਲਈ ਲੋਕਾਂ ਦੇ ਵਿੱਚ ਜੱਗ ਜ਼ਾਹਰ ਵੀ ਮੇਰੀ ਕੋਈ ਪੁਜੀਸ਼ਨ ਹੈ। ਅਤੇ ਫਿਰ ਉਹਦੇ ਲਈ ਤਾਂ ਬੰਦੇ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਦੀ ਗੱਲ ਕਰਨੀ ਰਹਿਣੀ ਹੈ ਵੀ ਜਿਹੜੀ ਚਰਚਾ ਹੋਊ ਆਪਾਂ ਕਿੰਨੇ ਵਾਰੀ ਚਰਚਾ ਕੀਤੀ ਹੈ, ਕਦੇ ਨਹੀਂ ਕੀਤੀ ਉਹਨਾਂ ਦੀ, ਪਰ ਉਹਨਾਂ ਦੇ ਸਿਰਫ ਇਹ ਬਿਆਨ ਦੇ ਵਿੱਚ ਭਾਵੇਂ ਕੋਈ ਸੱਚ ਹੈ ਜਾਂ ਨਾ ਹੈ ਵੀ ਮੈਨੂੰ ਨਹੀਂ ਲੱਗਦਾ ਵੀ ਉਹਦੇ ਮਤਲਬ ਉਹਦੀ ਚਰਚਾ ਜ਼ਰੂਰ ਛਿੜ ਗਈ। ਜਿਹੜੀ ਤੁਸੀਂ ਭਗਵੰਤ ਮਾਨ ਜੀ ਦੀ ਗੱਲ ਕਰਦੇ ਹੋ, ਦੇਖੋ ਭਗਵੰਤ ਮਾਨ ਦਾ ਉਹਨਾਂ ਨੇ ਤਰਕ ਦਿੱਤਾ ਵੀ ਜੇ ਉਹਨਾਂ ਨੂੰ ਮੁੱਖ ਮੰਤਰੀ ਨਾ ਬਣਾਇਆ ਤਾਂ ਭਗਵੰਤ ਮਾਨ ਕਾਂਗਰਸ ਪਾਰਟੀ 'ਚ ਆ ਜਾਣਗੇ। ਹੁਣ ਕਾਂਗਰਸ ਪਾਰਟੀ ਕਿਹੜਾ ਉਹਨੂੰ ਮੁੱਖ ਮੰਤਰੀ ਬਣਾਉਣ ਲੱਗੀ ਹੈ? ਜਿਹੜੇ ਬੰਦੇ ਦੇ ਮਨ ਦੇ ਵਿੱਚ ਜੇ ਮੰਨ ਲਿਆ ਜਾਵੇ ਵੀ ਭਗਵੰਤ ਮਾਨ ਦੇ ਵਿੱਚ ਇਹ ਮੁੱਖ ਮੰਤਰੀ ਬਣਨ ਦੀ ਇੱਕ ਲਾਲਸ ਹੈ ਜਾਂ ਉਹ ਮਹਿਸੂਸ ਕਰਦੇ ਆ ਵੀ ਉਹ ਪਾਰਟੀ ਲਈ ਕੰਮ ਜ਼ਿਆਦਾ ਕਰਦੇ ਨੇ, ਪਾਰਟੀ ਦੀ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਇੱਜ਼ਤ ਰੱਖਣ ਦੇ ਵਿੱਚ ਭਗਵੰਤ ਮਾਨ ਹੋਰਾਂ ਦਾ ਮਤਲਬ ਅਹਿਮ ਯੋਗਦਾਨ ਹੈ ਵੀ ਜਦੋਂ ਦੋ ਵਾਰ ਲਗਾਤਾਰ ਲੋਕ ਸਭਾ ਦੇ ਉਹ ਮੈਂਬਰ ਬਣ ਚੁੱਕੇ ਨੇ ਸੰਗਰੂਰ ਹਲਕੇ ਤੋਂ। ਯਾਨੀ ਇੱਕ ਤਰ੍ਹਾਂ ਦਾ ਬੀਜ ਜਿਵੇਂ ਕਹਿੰਦੇ ਵੀ ਕੋਈ ਹਰਿਆ ਬੂਟਾ ਰਹੇ ਰੀ ਵੀ ਜੇ ਮਾੜਾ ਮੋਟਾ ਹਰਾ ਬੀਜ ਰਹਿ ਗਿਆ ਤਾਂ ਉਹ ਭਗਵੰਤ ਮਾਨ ਸੀ। ਹੁਣ ਦੂਜੀ ਪਾਰਟੀ ਵਾਲਿਆਂ ਨੇ ਕਿਹੜਾ ਉਹਨੂੰ ਮੁੱਖ ਮੰਤਰੀ ਬਣਾਉਣਾ? ਜੇ ਉਹ ਜਾਣਗੇ ਘੱਟੋ ਘੱਟ ਮੁੱਖ ਮੰਤਰੀ ਤੋਂ ਛੋਟੀ ਪੋਸਟ 'ਤੇ ਤਾਂ ਨਹੀਂ ਜਾਣਗੇ, ਜੇ ਉਹਨਾਂ ਨੇ ਛੋਟੀ ਪੋਸਟ 'ਤੇ ਜਾਣਾ ਹੋਇਆ MLA ਬਣਨਾ ਇਕੱਲਾ MLA ਛੱਡ ਕੇ MP ਛੱਡ ਕੇ ਅਤੇ ਫਿਰ ਮੈਨੂੰ ਤਾਂ ਨਹੀਂ ਲੱਗਦਾ ਵੀ ਨਾ ਉਹਨਾਂ ਦੀ ਕੋਈ ਸਿਆਣਪ ਹੈ। ਅਤੇ ਇਹ ਤਾਂ ਇਕੱਲੀ ਕੋ ਜਿਵੇਂ ਸ਼ੁਰੂ 'ਚ ਕਿਹਾ ਤਾਂ ਸੁਰਲੀ ਛੱਡਤੀ ਅਤੇ ਜਿਹਦੀ ਚਰਚਾ ਚੱਲਦੀ ਰਹੂ ਪਬਲਿਕ ਦੇ ਵਿੱਚ ਲੋਕ ਇਹ ਚਰਚਾ ਕਰਦੇ ਰਹਿਣਗੇ। ਦੋਸਤੋ ਅੱਜ ਦਿਨ ਭਰ ਬਰਨਾਲਾ ਟੂਡੇ ਨਿਊਜ਼ ਦੇ ਦਫ਼ਤਰ ਦੇ ਵਿੱਚ ਫੋਨ ਦੀਆਂ ਘੰਟੀਆਂ ਖੜਕਦੀਆਂ ਰਹੀਆਂ ਕਿ ਕੀ ਮੀਥੇਅਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਜਾ ਰਹੇ ਨੇ। ਅਤੇ ਸਾਡੇ ਪਾਠਕਾਂ ਸਾਡੇ ਦਰਸ਼ਕਾਂ ਦਾ ਸ਼ੰਕਾ ਦੂਰ ਕਰਨ ਦੇ ਵਾਸਤੇ ਹੀ ਇਹ ਪ੍ਰੋਗਰਾਮ ਕੀਤਾ ਗਿਆ ਸੀ। ਬਕਾਇਦਾ ਬਰਨਾਲਾ ਟੂਡੇ ਵੱਲੋਂ ਮੀਥੇਅਰ ਹੋਰਾਂ ਨਾਲ ਸੰਪਰਕ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਸਪਸ਼ਟ ਕੀਤਾ ਕਿ ਇਹ ਸਿਰਫ ਇੱਕ ਰਾਜਨੀਤਿਕ ਬਿਆਨਬਾਜ਼ੀ ਤੱਕ ਸੀਮਤ ਹੈ। ਅਤੇ ਅਸੀਂ ਆਉਂਦੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਅਸੀਂ ਕੱਲ੍ਹ ਵਾਅਦਾ ਕੀਤਾ ਸੀ ਕਿ ਸਾਡਾ ਜਿਹੜਾ ਖਾਸ ਪ੍ਰੋਗਰਾਮ ਹੈ ਖਰੀਆਂ ਖਰੀਆਂ ਗੱਲਾਂ ਉਹ ਲਗਾਤਾਰ ਕਰਦੇ ਰਹਾਂਗੇ, ਇਸੇ ਯਕੀਨ ਦੇ ਨਾਲ, ਇਸੇ ਵਿਸ਼ਵਾਸ। ਜਿਹੜੀ ਇਹ ਭਖ ਦਾ ਮੁੱਦਾ ਸੀ ਅੱਜ ਦਾ ਜਿਹਦੇ ਕਰਕੇ ਹਾਲਾਂਕਿ ਆਪਾਂ ਕੋਈ ਨਾ ਮੀਤਹਿਰ ਦੇ ਵਕੀਲ ਹੈ ਨਾ ਉਹਨਾਂ ਨੂੰ ਕੋਈ ਡਿਫੈਂਡ ਕੋਈ ਕਾਂਗਰਸ ਨੂੰ ਕਰਨਾ, ਤੇ ਇਸ ਕਰਕੇ ਜਿਹੜੀ ਚਰਚਾ ਲੋਕਾਂ ਦੇ ਵਿੱਚ ਚੱਲਦੀ ਹੈ ਤਾਂ ਮੈਨੂੰ ਆਪਾਂ ਨੂੰ ਲੱਗਿਆ ਵੀ ਮਹਿਸੂਸ ਕੀਤਾ ਵੀ ਸਾਨੂੰ ਲੋਕਾਂ ਦੀ ਗੱਲ ਨੂੰ ਇਹ ਵੀ ਹੋਇਆ ਸੰਦਰਭ 'ਚ ਕਿਹੜੇ 'ਚ ਗੱਲ ਕਹੀ ਹੈ ਕਿਵੇਂ ਕਹੀ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ। ਨਮਸਕਾਰ।